ਚੜ੍ਹਦੀ ਕਲਾ ਚੜ੍ਹਦੀ ਕਲਾ ਚੜ੍ਹਦੀ ਕਲਾ ਤੁਹਾਡੀ ਹਮੇਸ਼ਾ ਹੀ ਰਹੇ ਚੜ੍ਹਦੀ ਕਲਾ। ਸੋ ਦੋਸਤੋ ਸਵਾਗਤ ਹੈ ਤੁਹਾਡਾ ਫੇਰ ਤੋਂ ਇੱਕ ਵਾਰ ਆਪਣੇ ਚੈਨਲ PBS ਕਲਾਸਿਸ ਦੇ ਉੱਪਰ। ਔਰ ਅੱਜ ਆਪਾਂ ਗੱਲ ਕਰਾਂਗੇ ਜੋ ਕਾਂਸਟੇਬਲ ਦਾ ਸੈਂਪਲ ਪੇਪਰ ਰਿਲੀਜ਼ ਕੀਤਾ ਹੈ ਪੰਜਾਬ ਪੁਲਿਸ ਵੱਲੋਂ, ਠੀਕ ਹੈ। ਸੋ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਔਰ ਇਸ ਸੈਂਪਲ ਪੇਪਰ ਦਾ PDF ਤੇ ਦੀ ਆਨਸਰ ਕੀ ਜਿਹੜੀ ਹੈਗੀ ਸਾਨੂੰ ਸਾਡੇ ਟੈਲੀਗ੍ਰਾਮ ਚੈਨਲ ਉੱਤੇ ਮਿਲ ਜਾਏਗੀ, ਉੱਥੋਂ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹਾਂ। ਸੋ ਇਸ ਕਰਕੇ ਵੀਡੀਓ ਦੇ ਵਿੱਚ ਆਪਾਂ ਆਨਸਰ ਨਹੀਂ ਡਿਸਕਸ ਕਰਾਂਗੇ ਕੁਐਸਚਨ ਦੇ, ਬਟ ਆਪਾਂ ਗੱਲ ਕਰਾਂਗੇ ਕਿ ਇਸ ਜਿਹੜੇ ਸੈਂਪਲ ਪੇਪਰ ਤੋਂ ਸਾਨੂੰ ਕੀ ਸੇਧ ਮਿਲਦੀ ਹੈ। ਕਿਉਂ? ਕਿਉਂਕਿ ਜੋ SI ਦਾ ਸੈਂਪਲ ਪੇਪਰ ਇਹਨਾਂ ਨੇ ਰਿਲੀਜ਼ ਕੀਤਾ ਸੀਗਾ, ਸੋ ਉਹਨੇ ਹੀ ਦੱਸ ਦਿੱਤਾ ਸੀ ਕਿ ਅੱਗੇ ਸਬ ਇੰਸਪੈਕਟਰ ਦਾ ਐਗਜ਼ਾਮ ਕਿਸ ਤਰਜ਼ ਦੇ ਉੱਤੇ ਹੋਣ ਵਾਲਾ ਵਾ, ਕਿਸ ਪੈਟਰਨ ਦੇ ਉੱਤੇ ਹੋਣ ਵਾਲਾ, ਔਰ ਉਹ ਗੱਲ ਜਿਹੜੀ ਹੈਗੀ ਉਹ ਸਹੀ ਵੀ ਹੋਈ ਸੀਗੀ, ਰਾਈਟ। ਸੋ ਇਸ ਜਿਹੜਾ ਹੈਗਾ ਵਾ ਉਹ ਸੈਂਪਲ ਪੇਪਰ ਨੂੰ ਜਾਂਚਣਾ ਜਿਹੜਾ ਉਹ ਬੇਹੱਦ ਜ਼ਰੂਰੀ ਹੈ, ਤੋਂ ਤੁਹਾਨੂੰ ਕਈ ਜਿਹੜੇ ਸਾਡੇ ਸਵਾਲ ਆ ਉਹਨਾਂ ਦੇ ਜਵਾਬ ਮਿਲਣਗੇ ਲੱਭਣਗੇ, ਰਾਈਟ। ਸੋ ਕਰਦੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਇੰਪੋਰਟੈਂਟ ਜਿਹੜੀ ਅਨਾਊਂਸਮੈਂਟ ਆ ਕਿ PBS ਕਲਾਸਿਸ ਨੇ ਕਾਂਸਟੇਬਲ ਦੀ, ਠੀਕ ਹੈ, ਸੋ ਟੈਸਟ ਸੀਰੀਜ਼ ਜਿਹੜੀ ਹੈਗੀ ਆ ਲਾਂਚ ਕਰ ਦਿੱਤੀ ਹੈ, ਠੀਕ ਹੈ, ਜਿਹਦੇ ਵਿੱਚ ਤੁਸੀਂ ਦੇਖੋ ਕਿ ਇੰਗਲਿਸ਼ ਦੇ ਵਿੱਚ ਵੀ ਅਵੇਲੇਬਲ ਹੋਏਗੀ ਔਰ ਪੰਜਾਬੀ ਵਿੱਚ ਵੀ ਅਵੇਲੇਬਲ ਹੋਏਗੀ। ਟੋਟਲ 5 ਟੈਸਟ ਹੋਣਗੇ, 100 ਕੁਐਸਚਨ ਹੋਣਗੇ ਹਰੇਕ ਟੈਸਟ ਦੇ ਵਿੱਚ, ਫੁੱਲੀ ਐਜ ਪਰ ਐਗਜ਼ਾਮ ਪੈਟਰਨ, ਠੀਕ ਹੈ, ਸਿਲੇਬਸ ਦੇ ਹਿਸਾਬ ਦੇ ਨਾਲ, ਐਗਜ਼ਾਮ ਦੇ ਹਿਸਾਬ ਦੇ ਨਾਲ, ਉਸੇ ਤਰੀਕੇ ਨਾਲ ਸੋਲਿਊਸ਼ਨ ਤੁਹਾਨੂੰ ਨਾਲ ਇਹਦੇ ਅਵੇਲੇਬਲ ਹੋਣਗੇ ਕੁਐਸਚਨ ਦੇ, ਠੀਕ ਹੈ। ਉਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਸਿਰਫ ਤੇ ਸਿਰਫ ਤੁਹਾਨੂੰ 150 ਰੁਪੀਜ਼ ਦੇ ਵਿੱਚ ਇਹ ਟੈਸਟ ਸੀਰੀਜ਼ ਆਪਾਂ ਅਵੇਲੇਬਲ ਕਰਾ ਰਹੇ ਹਾਂ। ਉਹ ਤੁਸੀਂ ਕਰਨਾ ਕੀ ਹੈ, ਸਾਡੀ ਐਪ ਦੀ ਜੋ ਹੈ ਲਿੰਕ ਡਿਸਕ੍ਰਿਪਸ਼ਨ 'ਚ ਤੁਹਾਨੂੰ ਮਿਲ ਜਾਏਗਾ, ਉੱਥੋਂ ਐਪ ਡਾਊਨਲੋਡ ਕਰ ਲਓ, ਠੀਕ ਹੈ, ਔਰ ਐਪ ਤੋਂ ਜਾ ਕੇ ਬਾਏ ਕਰ ਸਕਦੇ ਹਾਂ ਔਰ ਆਪਣੇ PDF ਜਿਹੜੇ ਹੈਗੇ ਡਾਊਨਲੋਡ ਕਰ ਸਕਦੇ ਹਾਂ, ਰਾਈਟ। ਔਰ ਫ੍ਰੀ ਤੁਹਾਨੂੰ ਜਿਹੜਾ ਹੈਗਾ ਵਾ ਇੱਕ ਉੱਥੇ ਸੈਂਪਲ ਵੀ ਮਿਲ ਜਾਏਗਾ, ਠੀਕ ਹੈ, ਰਾਈਟ। ਔਰ ਕਰਦੇ ਹਾਂ ਹੁਣ ਗੱਲ ਸਟਾਰਟ ਕਿ ਕੀ ਸਾਨੂੰ ਡਾਇਰੈਕਸ਼ਨ ਮਿਲਦੀ ਹੈ ਇਸ ਸੈਂਪਲ ਪੇਪਰ ਤੋਂ, ਠੀਕ ਹੈ, ਕੀ ਸਾਡੇ ਜਿਹੜੇ ਹੈਗੇ ਆ ਸਮਝ ਆਉਂਦੀ ਹੈ। ਸੋ ਮੈਂ ਸਾਰਾ ਪੇਪਰ ਐਨਾਲਾਈਜ਼ ਕੀਤਾ, ਦੇਖਿਆ ਤਾਂ ਜੋ ਕੁਛ ਜਿਹੜੀ ਸਭ ਤੋਂ ਪਹਿਲੀ ਗੱਲ ਜੋ ਸਟੂਡੈਂਟ ਬਹੁਤ ਪੁੱਛਦੇ ਆ ਕਿ ਜੋ GK ਹੈਗੀ ਆ ਉਹ ਇੰਡੀਆ ਦੀ ਆਉਣੀ ਹੈ ਜਾਂ ਸਿਰਫ ਪੰਜਾਬ ਦੀ ਆਉਣੀ ਹੈ। ਸੋ ਆਲਰੇਡੀ ਆਪਾਂ ਜਿਹੜਾ ਹੈਗਾ ਸਟੂਡੈਂਟ ਨੂੰ ਦੱਸ ਰਹੇ ਹਾਂ ਕਿ ਸਿਰਫ ਪੰਜਾਬ GK ਆਉਣੀ ਆ, ਬਟ ਇਸ ਸੈਂਪਲ ਪੇਪਰ ਨੇ ਹੋਰ ਗੱਲ ਕਲੀਅਰ ਕਰ ਦਿੱਤੀ ਕਿ ਸਿਰਫ ਪੰਜਾਬ GK ਹੀ ਜਿਹੜੀ ਹੈਗੀ ਆ ਉਹ ਕਾਂਸਟੇਬਲ ਦੇ ਪੇਪਰ ਦੇ ਵਿੱਚ ਆਉਣੀ ਹੈ, ਰਾਈਟ, ਠੀਕ ਹੈ। ਔਰ ਦੂਸਰੀ ਗੱਲ ਅਗਰ ਮੈਂ ਤੁਹਾਨੂੰ ਦੱਸਾਂ, ਠੀਕ ਹੈ, ਜਿੱਦਾਂ ਤੁਸੀਂ ਕੁਐਸਚਨ ਦੇਖੋ, ਥਰਡ ਕੁਐਸਚਨ ਹੈ ਇੱਥੇ, ਠੀਕ ਹੈ, ਪਿਕ ਦਾ ਆਡ ਵਨ ਆਊਟ, ਠੀਕ ਹੈ, ਜਿਹਦੇ ਵਿੱਚ ਹਾਰਡ ਡਿਸਕ, ਆਪਟੀਕਲ ਡਿਸਕ, ਫਲੈਸ਼ ਡਰਾਈਵ ਅਤੇ ਰੈਂਡਮ ਐਕਸੈਸ ਮੈਮਰੀ, ਰਾਈਟ। ਹੁਣ ਇਹ ਜਿਹੜਾ ਹੈਗਾ ਕੁਐਸਚਨ ਜਿਹੜਾ ਹੈਗਾ ਇਹ ਕੰਪਿਊਟਰ ਦਾ ਕੁਐਸਚਨ ਆ, ਰਾਈਟ, ਬਟ ਇਹ ਕਿਹੜੇ ਸੈਕਸ਼ਨ ਦੇ ਵਿੱਚ ਤੁਹਾਨੂੰ ਮਿਲ ਰਿਹਾ ਵਾ, ਇਹ GK ਵਾਲੇ ਸੈਕਸ਼ਨ ਦੇ ਵਿੱਚ ਮਿਲ ਰਿਹਾ ਵਾ, ਠੀਕ ਹੈ। ਇਸ ਦੇ ਤਰੀਕੇ ਦੇ ਨਾਲ ਆ ਪੰਜਵਾਂ ਕੁਐਸਚਨ ਦੇਖ ਲਓ, ਵਿਚ ਅਮੰਗ ਦਾ ਫੋਲੋਇੰਗ ਇਜ਼ ਯੂਜ਼ਡ ਇਨ ਮੋਬਾਈਲ ਫੋਨਸ, ਠੀਕ ਹੈ। ਸੋ ਇਹ ਕੰਪਿਊਟਰ ਡਿਜੀਟਲ ਅਵੇਅਰਨੈਸ ਦਾ ਕੁਐਸਚਨ ਹੈ, ਤੁਹਾਨੂੰ GK ਵਾਲੇ ਸੈਕਸ਼ਨ ਵਿੱਚ ਮਿਲ ਰਿਹਾ ਵਾ। ਸੋ ਇੱਕ ਗੱਲ ਜਿਹੜੀ ਅਲਰਟ ਕਰ ਦੇਣਾ ਚਾਹੁੰਦਾ ਵਾਂ ਕਿ ਕਈ ਜਿਹੜੇ ਬੱਚੇ ਸੋ ਇਹ ਨਾ ਸੋਚ ਲੈਣ ਕਿ ਕੰਪਿਊਟਰ ਸਿਰਫ 5 ਨੰਬਰ ਦਾ ਹੀ ਹੈ, ਠੀਕ ਹੈ, ਸੋ ਇਹਨੂੰ ਛੱਡ ਜਾਓ। ਕਿਉਂ? ਕਿਉਂਕਿ ਕੰਪਿਊਟਰ ਦੇ ਕੁਐਸਚਨ ਤੁਹਾਨੂੰ ਜਿਹੜੇ ਹੈਗੇ ਉਹ GK ਵਾਲੇ ਸੈਕਸ਼ਨ ਦੇ ਵਿੱਚ ਵੀ ਟੱਕਰ ਸਕਦੇ ਆ, ਰਾਈਟ। ਸੋ 2 ਕੁਐਸਚਨ ਤਾਂ ਇੱਥੇ ਹੀ ਪਾ ਦਿੱਤੇ ਆ, ਸੋ ਸਮਝੋ ਕਿ 3-4 ਜਿਹੜੇ ਕੁਐਸਚਨ ਤੁਹਾਨੂੰ ਕੰਪਿਊਟਰ ਦੇ GK ਵਾਲੇ ਸੈਕਸ਼ਨ ਵਿੱਚ ਵੀ ਟੱਕਰ ਸਕਦੇ ਆ, ਠੀਕ ਹੈ। ਸੋ ਕੰਪਿਊਟਰ ਇਗਨੋਰ ਨਹੀਂ ਕਰਨਾ ਹੈਗਾ, ਰਾਈਟ, ਕਰਕੇ ਜਾਣਾ ਵਾ, ਠੀਕ ਹੈ। ਔਰ ਇਸ ਤੋਂ ਅੱਗੇ ਤੁਸੀਂ ਦੇਖੋਗੇ ਕਿ ਤੁਸੀਂ ਸਾਰਾ ਜਿਹੜਾ ਹੈਗਾ ਜਨਰਲ ਅਵੇਅਰਨੈਸ ਦਾ ਸੈਕਸ਼ਨ ਦੇਖ ਲਉਂਗੇ ਤਾਂ ਤੁਹਾਨੂੰ ਕਰੰਟ ਅਫੇਅਰ ਦਾ 1 ਵੀ ਕੁਐਸਚਨ ਨਹੀਂ ਮਿਲਣਾ। ਸੋ ਕੀ ਇਹਦੇ ਵਿੱਚ ਕਰੰਟ ਅਫੇਅਰ ਨਹੀਂ ਆਏਗਾ? ਦੇਖੋ, ਇਹੋ ਜਿਹਾ ਬਿਲਕੁਲ ਵੀ ਨਹੀਂ ਹੈ, ਕਰੰਟ ਅਫੇਅਰ ਜਿਹੜਾ ਹੈਗਾ ਬਿਲਕੁਲ ਆਏਗਾ, ਕਿਉਂਕਿ ਜੋ SI ਦਾ ਸੈਂਪਲ ਪੇਪਰ ਸੀਗਾ ਉਹਦੇ ਵਿੱਚ ਵੀ ਇਸੇ ਤਰੀਕੇ ਨਾਲ ਸੀਗਾ ਕਿ ਕਰੰਟ ਅਫੇਅਰ ਉਹਦਾ ਕੋਈ ਕੁਐਸਚਨ ਨਹੀਂ ਸੀਗਾ, ਬਟ ਅੱਗੇ ਜੋ ਹੈ ਪੇਪਰ ਵਿੱਚ ਭਰ ਭਰ ਕੇ ਕਰੰਟ ਅਫੇਅਰ ਆਇਆ ਸੀਗਾ। ਸੋ ਕਰੰਟ ਅਫੇਅਰ ਜਿਹੜਾ ਹੈਗਾ ਤੁਸੀਂ ਵੀ ਕਰਨਾ ਵਾ, ਠੀਕ ਹੈ, ਪਿਛਲੇ 3 ਮਹੀਨੇ ਦਾ ਘੱਟੋ ਘੱਟ ਕਰੰਟ ਅਫੇਅਰ ਕਰਕੇ ਜਾਣਾ ਵਾ, ਆਲਰਾਈਟ। ਔਰ ਇਹ ਕਰੰਟ ਅਫੇਅਰ ਜੋ ਇੰਗਲਿਸ਼ ਦੇ ਵਿੱਚ ਜਿਹੜਾ ਹੈਗਾ ਉਹ ਸਾਡੀ ਐਪ ਦੇ ਉੱਤੇ ਵੀ ਅਵੇਲੇਬਲ ਹੈ, ਜਿਨ੍ਹਾਂ ਨੇ ਇੰਗਲਿਸ਼ ਦੇ ਵਿੱਚ ਕਰੰਟ ਅਫੇਅਰ ਕਰਨੇ ਆ ਸੋ ਸਾਡੀ ਐਪ ਦੇ ਉੱਤੇ ਬਾਏ ਕਰ ਸਕਦੇ ਆ, ਠੀਕ ਹੈ। ਸੋ ਇਹ ਸੀਗਾ GK ਦਾ ਪੋਰਸ਼ਨ ਦਾ। ਅੱਗੇ ਅਗਰ ਗੱਲ ਕਰੀਏ ਮੈਥ ਦੀ, ਠੀਕ ਹੈ, ਸੋ ਮੈਥ ਦਾ ਮੈਂ ਤੁਹਾਨੂੰ ਦੱਸਾਂ ਕਿ ਜੋ ਅਗਰ ਕੁਐਸਚਨ ਦੇ ਲੈਵਲ ਦੀ ਗੱਲ ਕਰੀਏ ਤਾਂ ਕੁਐਸਚਨ ਦਾ ਲੈਵਲ ਜਿਹੜਾ ਬੜਾ ਹੀ ਬੇਸਿਕ ਲੈਵਲ ਜਿਹੜਾ ਹੈਗਾ ਵਾ ਮੈਥ ਦੇ ਵਿੱਚ ਵੀ ਪੁੱਛੇ ਗਏ ਆ, ਠੀਕ ਹੈ। GK ਦੇ ਵਿੱਚ ਵੀ ਬੇਸਿਕ ਲੈਵਲ ਹੀ ਰਿਹਾ ਕੁਐਸਚਨਾਂ ਦਾ, ਠੀਕ ਹੈ, ਕੁਛ ਕੁਐਸਚਨ ਜ਼ਰੂਰ ਔਖੇ ਹੁੰਦੇ ਆ, ਮੀਡੀਅਮ ਲੈਵਲ ਹੁੰਦੇ ਆ, ਬਟ ਜ਼ਿਆਦਾਤਰ ਤੁਹਾਨੂੰ ਜਿਹੜੇ ਹੈਗੇ ਕੁਐਸਚਨ ਆਸਾਨ ਹੀ ਮਿਲਣਗੇ, ਠੀਕ ਹੈ। ਸੋ ਲੈਵਲ ਈਜ਼ੀ ਹੈ, ਬਟ ਲੈਵਲ ਈਜ਼ੀ ਦਾ ਮਤਲਬ ਇਹ ਨਹੀਂ ਹੈ, ਕਿਉਂ? ਕਿਉਂਕਿ ਪੇਪਰ ਨੂੰ ਜੇ ਅਸੀਂ ਪੇਪਰ 'ਚ 80 ਵੀ ਨੰਬਰ ਲੈ ਲਈਏ ਇਹ ਕੰਪੀਟੀਸ਼ਨ ਐਗਜ਼ਾਮ ਹੈ, ਠੀਕ ਹੈ, ਇਹ ਕੋਈ ਸਾਡੇ ਕਾਲਜ ਦਾ ਐਗਜ਼ਾਮ ਨਹੀਂ ਹੈ ਕਿ 80% ਮਾਰ ਲੈ ਲਏ ਤਾਂ ਬੱਲੇ ਬੱਲੇ, ਓਕੇ, ਇਹ ਕੰਪੀਟੀਸ਼ਨ ਐਗਜ਼ਾਮ ਆ। ਇਹਦੇ ਵਿੱਚੋਂ ਜਿਹੜਾ ਪਹਿਲਿਆਂ ਦੇ ਵਿੱਚ ਆਇਆ ਉਹ ਹੀ ਜਿਹੜਾ ਹੈਗਾ ਵਾ, ਜੇ ਕਿਉਂਕਿ ਜੇ ਮੈਰਿਟ 85 ਚਲੇ ਗਈ ਤਾਂ ਫਿਰ 80 ਨੰਬਰ ਲਿਆਉਂਦੇ ਦਾ ਵੀ ਕੋਈ ਫਾਇਦਾ ਨਹੀਂ ਹੋਣਾ, ਠੀਕ ਹੈ। ਸੋ ਕੰਪੀਟੀਸ਼ਨ ਇਹ ਯਾਦ ਰੱਖੋ ਕਿ ਕੰਪੀਟੀਸ਼ਨ ਆ, ਸੋ ਇੱਕ ਤੁਸੀਂ ਇੱਕ ਵੀ ਜਿਹੜਾ ਸਵਾਲ ਹੈ ਇਹਦੇ ਵਿੱਚ ਆਪਣੀ ਮਤਲਬ ਕਹਿ ਲਓ ਕਿ
ਆ ਜਿਹੜਾ ਤੁਹਾਨੂੰ ਸਵਾਲ ਇੱਕ ਵੀ ਆਉਂਦਾ ਵਾ ਸੋ ਤੁਸੀਂ ਅਫੋਰਡ ਨਹੀਂ ਕਰ ਸਕਦੇ ਕਿ ਤੁਸੀਂ ਉਹ ਪੇਪਰ ਦੇ ਵਿੱਚ ਗਲਤ ਕਰ ਰਹੇ ਹੋ ਠੀਕ ਹੈ ਸੋ ਇੱਕ ਵੀ ਸਵਾਲ ਜਿਹੜਾ ਤੁਹਾਨੂੰ ਆਉਂਦਾ ਤੁਸੀਂ ਪੇਪਰ ਦੇ ਵਿੱਚ ਗਲਤ ਨਹੀਂ ਕਰਨਾ ਔਰ ਇਹਦੇ ਲਈ ਚਾਹੀਦਾ ਕੀ ਹੁੰਦਾ ਵਾ ਚਾਹੀਦਾ ਹੁੰਦਾ ਵਾ ਪ੍ਰੈਕਟਿਸ ਠੀਕ ਹੈ ਪ੍ਰੈਕਟਿਸ ਕਰੋ ਪ੍ਰੈਕਟਿਸ ਕਰੋ ਪ੍ਰੈਕਟਿਸ ਕਰੋ ਤਾਂ ਹੀ ਜਿਹੜਾ ਹੈ ਕਿ ਤੁਸੀਂ ਆਪਣੀ ਐਕੂਰੇਸੀ ਇੰਪਰੂਵ ਕਰ ਸਕਦੇ ਹੋ ਔਰ ਪ੍ਰੈਕਟਿਸ ਲਈ ਤੁਹਾਨੂੰ ਚਾਹੀਦੀ ਹੈ ਇੱਕ ਵਧੀਆ ਟੈਸਟ ਸੀਰੀਜ਼ ਠੀਕ ਹੈ ਰਾਈਟ ਸੋ ਕੁਆਂਟ ਦੇ ਵਿੱਚ ਤੁਹਾਨੂੰ ਜਿੰਨੇ ਵੀ ਟੌਪਿਕ ਹੈਗੇ ਆ ਤੁਹਾਨੂੰ ਸਾਰੇ ਹੀ ਐਜ਼ ਪਰ ਸਿਲੇਬਸ ਮਿਲਣਗੇ ਠੀਕ ਹੈ ਸਿੰਪਲੀਫਿਕੇਸ਼ਨ ਰੇਸ਼ੋ ਪ੍ਰਪੋਰਸ਼ਨ ਡੈਸੀਮਲ ਟਾਈਮ ਐਂਡ ਵਰਕ ਡਾਇਰੈਕਸ਼ਨ ਐਂਡ ਡਿਸਟੈਂਸ ਫੇਰ ਲਾਈਨ ਗ੍ਰਾਫ ਬਾਰ ਗ੍ਰਾਫ ਸੋ ਸਾਰੇ ਕੁਐਸਚਨ ਬਿਲਕੁਲ ਸਿਲੇਬਸ ਦੇ ਹਿਸਾਬ ਦੇ ਨਾਲ ਆ ਠੀਕ ਹੈ ਕੋਈ ਵੀ ਜਿਹੜਾ ਹੈਗਾ ਤੁਹਾਨੂੰ ਸਿਲੇਬਸ ਤੋਂ ਆਊਟ ਆਫ ਕੁਐਸਚਨ ਇਹਦੇ ਵਿੱਚ ਨਹੀਂ ਮਿਲਦਾ ਰਾਈਟ ਫੇਰ ਅਗਲਾ ਅਗਰ ਕੁਐਸਚਨ ਦੇਖ ਲਓ ਤੁਸੀਂ ਅਗਲਾ ਅਗਰ ਪੋਰਸ਼ਨ ਜਿਹੜਾ ਆਪਾਂ ਰੀਜ਼ਨਿੰਗ ਦੀ ਅਗਰ ਗੱਲ ਕਰ ਲਈਏ ਠੀਕ ਹੈ ਤਾਂ ਰੀਜ਼ਨਿੰਗ ਦੇ ਵਿੱਚ ਮੈਂ ਦੇਖਿਆ ਕਿ ਚਾਰ ਟੌਪਿਕ ਇਹੋ ਜਿਹੇ ਆ ਜਿਹੜੇ ਕੁਐਸਚਨ ਆਏ ਆ ਬਟ ਤੁਹਾਡੇ ਸਿਲੇਬਸ ਦੇ ਵਿੱਚ ਉਹ ਡਾਇਰੈਕਟਲੀ ਮੈਂਸ਼ਨ ਨਹੀਂ ਕੀਤੇ ਜਾ ਸਕਦੇ ਹਾਲਾਂਕਿ ਉਹ ਬਾਕੀ ਟੌਪਿਕਸ ਦੇ ਨਾਲ ਰਿਲੇਟ ਜ਼ਰੂਰ ਕੀਤੇ ਜਾ ਸਕਦੇ ਆ ਠੀਕ ਹੈ ਜਿੱਦਾਂ ਇਹ ਪਹਿਲਾ ਹੀ ਕੁਐਸਚਨ ਹੈ ਅਸਰਸ਼ਨ ਐਂਡ ਰੀਜ਼ਨਿੰਗ ਦਾ ਠੀਕ ਹੈ ਸੋ ਤੁਹਾਡੇ ਸਿਲੇਬਸ ਦੇ ਵਿੱਚ ਆਪਾਂ ਇਹਨੂੰ ਜੇ ਕਿਸੇ ਨਾਲ ਰਿਲੇਟ ਕਰਨਾ ਹੋਵੇ ਤਾਂ ਕਰ ਸਕਦੇ ਹਾਂ ਸਟੇਟਮੈਂਟ ਐਂਡ ਕੰਕਲੂਜਨ ਵਾਲਾ ਜਿਹੜਾ ਟੌਪਿਕ ਹੈਗਾ ਵਾ ਓਕੇ ਬਟ ਅਸਰਸ਼ਨ ਐਂਡ ਰੀਜ਼ਨਿੰਗ ਵੀ ਤੁਸੀਂ ਜਿਹੜਾ ਹੈਗਾ ਵਾ ਉਹ ਅਲੱਗ ਤੋਂ ਇਹਦੇ ਵੀ ਕੁਐਸਚਨ ਪ੍ਰੈਕਟਿਸ ਕਰਕੇ ਜਾਣੇ ਆ ਠੀਕ ਹੈ ਓਕੇ ਫਿਰ ਅੱਗੇ ਇਸ ਤੋਂ ਬਾਅਦ ਜਿਹੜਾ ਕੁਐਸਚਨ ਤੁਸੀਂ ਦੇਖੋਗੇ ਇਹਦੇ ਵਿੱਚ ਵੈਨ ਡਾਇਗ੍ਰਾਮ ਵਾਲਾ ਵੀ ਕੁਐਸਚਨ ਹੈਗਾ ਵਾ ਠੀਕ ਹੈ ਇਹਦੇ ਵਿੱਚ ਐਨਾਲੋਗੀ ਵਾਲਾ ਵੀ ਕੁਐਸਚਨ ਹੈਗਾ ਵਾ ਠੀਕ ਹੈ ਔਰ ਇਹਦੇ ਵਿੱਚ ਤੁਸੀਂ ਦੇਖੋਗੇ ਕਿ ਹੋਰ ਡਾਈਸ ਵਾਲਾ ਕੁਐਸਚਨ ਹੈ ਹਾਂ ਠੀਕ ਹੈ ਸੋ ਇਹ ਚਾਰ ਟੌਪਿਕ ਜਿਹੜੇ ਆ ਤੁਹਾਡੇ ਸਿਲੇਬਸ ਡਾਇਰੈਕਟਲੀ ਮੈਂਸ਼ਨ ਨਹੀਂ ਹੈਗੇ ਬਟ ਕਰ ਸਕਦੇ ਆ ਡਾਈਸ ਨੂੰ ਤੁਸੀਂ ਪੈਟਰਨ ਕੰਪਲੀਸ਼ਨ ਨਾਲ ਰਿਲੇਟ ਕਰ ਸਕਦੇ ਆ ਐਨਾਲੋਗੀ ਨੂੰ ਰਿਲੇਸ਼ਨਸ਼ਿਪ ਦੇ ਨਾਲ ਕਰ ਸਕਦੇ ਆ ਰਾਈਟ ਸੋ ਇਹ ਟੌਪਿਕ ਜਿਹੜੇ ਹੈਗੇ ਆ ਵੈਨ ਡਾਇਗ੍ਰਾਮ ਨੂੰ ਵੀ ਰਿਲੇਸ਼ਨਸ਼ਿਪ ਪ੍ਰੋਬਲਮ ਨਾਲ ਰਿਲੇਟ ਕਰ ਸਕਦੇ ਆ ਠੀਕ ਹੈ ਸੋ ਇਹ ਟੌਪਿਕ ਤੁਸੀਂ ਇਸ ਤੋਂ ਇਲਾਵਾ ਜੋ ਤੁਹਾਡੇ ਸਿਲੇਬਸ ਚ ਮੈਂਸ਼ਨ ਹੈ ਇਹ ਵੀ ਜਿਹੜੇ ਹੈਗੇ ਆ ਉਹ ਕਰ ਜਾਣੇ ਆ ਠੀਕ ਹੈ ਫਿਰ ਲੈਂਗੁਏਜਸ ਦੀ ਗੱਲ ਕਰਾਂ ਤਾਂ ਲੈਂਗੁਏਜਸ ਦੇ ਵਿੱਚ ਬਿਲਕੁਲ ਕੁਝ ਖਾਸ ਨਹੀਂ ਹੈ ਦੋ ਚੀਜ਼ਾਂ ਨੋਟ ਕਰਨ ਵਾਲੀਆਂ ਦਾ ਇੱਕ ਤਾਂ ਰੀਡਿੰਗ ਕੰਪਰੀਹੈਂਸ਼ਨ ਤੇ ਪੰਜ ਪੰਜ ਕੁਐਸਚਨ ਆਉਣੇ ਆ ਦੋਨਾਂ ਦੇ ਇੰਗਲਿਸ਼ ਦੇ ਵੀ ਤੇ ਪੰਜਾਬੀ ਦੇ ਵੀ ਸੋ ਰੀਡਿੰਗ ਕੰਪਰੀਹੈਂਸ਼ਨ ਡੋਮੀਨੇਟਿੰਗ ਚੀਜ਼ ਹੋਣੀ ਆ ਦੂਸਰੀ ਗੱਲ ਹੈਗੀ ਆ ਟ੍ਰਾਂਸਲੇਸ਼ਨ ਦੀ ਠੀਕ ਹੈ ਕਿਉਂਕਿ ਟ੍ਰਾਂਸਲੇਸ਼ਨ ਜਿਹੜੀ ਆ ਉਹ ਇੰਗਲਿਸ਼ ਵਾਲੇ ਪੋਰਸ਼ਨ 'ਚ ਵੀ ਆਉਣੀ ਹੈ ਤੇ ਪੰਜਾਬੀ ਵਾਲੇ ਪੋਰਸ਼ਨ 'ਚ ਆਉਣੀ ਆ ਪਰ ਗੱਲ ਤਾਂ ਇੱਕੋ ਹੀ ਆ ਚਾਹੇ ਇੰਗਲਿਸ਼ ਨੂੰ ਪੰਜਾਬੀ ਟ੍ਰਾਂਸਲੇਸ਼ਨ ਕਰਨੀ ਹੋਵੇ ਜਾਂ ਪੰਜਾਬੀ ਤੋਂ ਇੰਗਲਿਸ਼ ਟ੍ਰਾਂਸਲੇਟ ਕਰਨੀ ਹੋਵੇ ਕਰ ਤਾਂ ਉਹੀ ਸਕਦਾ ਜਿਹਨੂੰ ਆਉਂਦੀ ਹੋਵੇ ਠੀਕ ਹੈ ਸੋ ਟ੍ਰਾਂਸਲੇਸ਼ਨ ਦੇ ਤੁਸੀਂ ਲਾ ਲਓ ਕਿ ਤਿੰਨ ਚਾਰ ਸਵਾਲ ਤੁਹਾਨੂੰ ਦੇਖਣ ਨੂੰ ਮਿਲ ਜਾਣੇ ਆ ਸੋ ਇਹਨਾਂ ਚੀਜ਼ਾਂ ਉੱਤੇ ਧਿਆਨ ਦੇ ਲਿਓ ਰੀਡਿੰਗ ਕੰਪਰੀਹੈਂਸ਼ਨ ਟ੍ਰਾਂਸਲੇਸ਼ਨ ਠੀਕ ਹੈ ਬਾਕੀ ਸਾਰੇ ਹੋਰ ਟੌਪਿਕ ਜਿਹੜੇ ਹੈ ਐਰਰ ਸਪੋਟਿੰਗ ਠੀਕ ਹੈ ਜਾਂ ਪੰਜਾਬੀ 'ਚ ਮੁਹਾਵਰੇ ਹੋ ਗਏ ਸ਼ੁੱਧ ਵਾਕ ਠੀਕ ਹੈ ਸੋ ਉਹ ਸਾਰੀਆਂ ਚੀਜ਼ਾਂ ਤਾਂ ਰਹਿਣੀਆਂ ਇੱਕਾ ਦੁੱਕਾ ਠੀਕ ਹੈ ਮੇਨ ਚੀਜ਼ ਮੈਂ ਤੁਹਾਨੂੰ ਦੱਸ ਦਿੱਤੀ ਆ ਉਸ ਤੋਂ ਅੱਗੇ ਗੱਲ ਲਾਸਟ ਦੇ ਵਿੱਚ ਅਗਰ ਕੰਪਿਊਟਰ ਦੀ ਕਰੀਏ ਤਾਂ ਕੰਪਿਊਟਰ ਦੇ ਵਿੱਚ ਤੁਹਾਨੂੰ ਕੀ ਹੈ ਕਿ ਕਿਹਦੇ ਬਾਰੇ ਤੁਸੀਂ ਖਾਸ ਤੌਰ ਤੇ ਪੜ੍ਹ ਕੇ ਜਾਣਾ ਵਾ MS ਆਫਿਸ ਦੇ ਬਾਰੇ ਠੀਕ ਹੈ MS ਆਫਿਸ ਦੀਆਂ ਸ਼ਾਰਟਕਟ ਕੀ ਜਿਹੜੀਆਂ ਹੈਗੀਆਂ ਉਹਦੇ ਸਵਾਲ ਜਿਹੜੇ ਹੈਗੇ ਆ ਬਹੁਤ ਇੰਪੋਰਟੈਂਟ ਆ ਕਿ ਜੋ ਖੌਰ MS ਆਫਿਸ ਵੀ ਕਿਹੜਾ 2019 ਵਾਲਾ ਠੀਕ ਹੈ ਸੋ MS ਐਕਸਲ 2019 MS ਪਾਵਰ ਪੁਆਇੰਟ 2019 ਇਹਦੇ ਸਵਾਲ ਪੁੱਛੇ ਗਏ ਆ ਸ਼ਾਰਟਕਟ ਕੀਸ ਕੀ ਆ ਰਾਈਟ ਔਰ ਉੱਪਰ ਵੀ ਤੁਸੀਂ ਦੇਖਿਆ ਕਿ GK ਵਾਲੇ ਪੋਰਸ਼ਨ ਵਿੱਚ ਵੀ ਇਹ ਸਵਾਲ ਹੈਗੇ ਆ ਠੀਕ ਹੈ ਸੋ ਇਹ ਸਾਰੀ ਜਿਹੜੀ ਹੈਗੀ ਹੈ ਚੀਜ਼ ਇਹਦਾ ਐਨਾਲਿਸਿਸ ਹੈਗਾ ਸੋ ਇਸ ਤਰੀਕੇ ਨਾਲ ਤੁਸੀਂ ਆਪਣਾ ਕਰਨਾ ਵਾ ਰਾਈਟ ਔਰ ਅਗਰ ਮੈਂ ਸਮ ਅਪ ਕਰ ਦਵਾਂ ਇੱਕ ਮਿੰਟ ਦੇ ਵਿੱਚ ਤਾਂ ਪਹਿਲੀ ਗੱਲ ਪੰਜਾਬ GK ਕਰਨੀ ਆ ਕਰੰਟ ਅਫੇਅਰ ਕਰਨਾ ਵਾ ਪਿਛਲੇ 3 ਮਹੀਨੇ ਦਾ ਠੀਕ ਹੈ ਔਰ ਕੰਪਿਊਟਰ ਜਿਹੜਾ ਹੈਗਾ ਉਹਨੂੰ ਇਗਨੋਰ ਨਹੀਂ ਕਰਨਾ ਕਿ ਸਿਰਫ 5 ਨੰਬਰ ਦਾ ਹੀ ਆਉਣਾ ਵਾ ਠੀਕ ਹੈ ਕਿਉਂਕਿ ਉਹ GK ਦੇ ਵਿੱਚ ਵੀ ਆ ਸਕਦਾ ਵਾ ਮੈਥ ਦੇ ਕੁਐਸਚਨ ਐਜ਼ ਪਰ ਸਿਲੇਬਸ ਹੈ ਜੋ ਸਿਲੇਬਸ ਦੇ ਵਿੱਚ ਆ ਫੁੱਲੀ ਉਦਾਂ ਹੀ ਜਿਹੜੇ ਟੌਪਿਕ ਆਏ ਆ ਰਾਈਟ ਔਰ ਰੀਜ਼ਨਿੰਗ ਦੇ ਚਾਰ ਟੌਪਿਕ ਆਪਾਂ ਹੋਰ ਐਡ ਆਊਟ ਕਰ ਲੈਣੇ ਆ ਠੀਕ ਹੈ ਜਿਹਦੇ ਵਿੱਚ ਐਨਾਲੋਗੀ ਡਾਈਸ ਠੀਕ ਹੈ ਔਰ ਉਸ ਤੋਂ ਇਲਾਵਾ ਅਸਰਸ਼ਨ ਐਂਡ ਰੀਜ਼ਨਿੰਗ ਤੇ ਵੈਨ ਡਾਇਗ੍ਰਾਮ ਠੀਕ ਹੈ ਇਹ ਚਾਰ ਟੌਪਿਕ ਹੈਗੇ ਸੀ ਹੋਰ ਕਰ ਦਿਓ ਠੀਕ ਹੈ ਪੰਜਾਬੀ ਇੰਗਲਿਸ਼ ਦੇ ਵਿੱਚੋਂ ਰੀਡਿੰਗ ਆਫ ਕੰਪਰੀਹੈਂਸ਼ਨ ਤੇ ਟ੍ਰਾਂਸਲੇਸ਼ਨ ਉੱਤੇ ਜ਼ਿਆਦਾ ਧਿਆਨ ਦੇਣਾ ਵਾ ਔਰ ਇਹਦੇ ਵਿੱਚ ਜਿਹੜਾ ਅਵੇਅਰਨੈਸ ਡਿਜੀਟਲ ਅਵੇਅਰਨੈਸ ਇਹਦੇ ਵਿੱਚ MS ਆਫਿਸ ਤੇ ਇਹਦੀਆਂ ਸ਼ਾਰਟਕਟ ਕੀਸ ਜਿਹੜੀਆਂ ਹੈਗੀਆਂ ਚੰਗੀ ਤਰੀਕੇ ਨਾਲ ਤੁਸੀਂ ਰੱਟ ਕੇ ਜਾਣੀਆਂ ਵਾ ਔਰ ਸਭ ਤੋਂ ਮੇਨ ਇੰਪੋਰਟੈਂਟ ਚੀਜ਼ ਕਿਉਂਕਿ ਕੰਪੀਟੀਸ਼ਨ ਹੈ ਔਰ ਜੋ ਵੀ ਤੁਸੀਂ ਪੜ੍ਹੋ ਜ਼ਿਆਦਾਤਰ ਬੱਚੇ ਕੀ ਕਰਦੇ ਆ ਪੜ੍ਹਦੇ ਬਹੁਤ ਆ ਬਟ ਪ੍ਰੈਕਟਿਸ ਘੱਟ ਕਰਦੇ ਆ ਠੀਕ ਹੈ ਉਹਨਾਂ ਨੂੰ ਇੰਪੋਰਟੈਂਸ ਨਹੀਂ ਪਤਾ ਹੈਗਾ ਟੈਸਟ ਸੀਰੀਜ਼ ਦੀ ਕਿੰਨੀ ਜ਼ਿਆਦਾ ਇੰਪੋਰਟੈਂਸ ਹੁੰਦੀ ਹੈ ਰਾਈਟ ਸੋ ਪ੍ਰੈਕਟਿਸ ਕਰੋ ਵੱਧ ਤੋਂ ਵੱਧ ਠੀਕ ਹੈ ਸੋ ਉਹਦੇ ਲਈ ਚਾਹੀਦੀ ਹੈ ਤੁਹਾਨੂੰ ਇੱਕ ਵਧੀਆ ਟੈਸਟ ਸੀਰੀਜ਼ ਜੋ ਪੀਵੀਐਸ ਕਲਾਸਿਸ ਤੁਹਾਨੂੰ ਪ੍ਰੋਵਾਈਡ ਕਰ ਰਹੇ ਆ ਠੀਕ ਹੈ ਸੋ ਲਿੰਕ ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਹੈ ਸਾਡੀ ਐਪ ਦਾ ਉੱਥੋਂ ਜਾ ਕੇ ਤੁਸੀਂ ਕਰ ਸਕਦੇ ਹਾਂ ਬਾਏ ਠੀਕ ਹੈ ਔਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦੇਣਾ ਜੋ ਵੀ ਤੁਹਾਡੇ ਵਿਚਾਰ ਆ ਕਮੈਂਟ ਕਰਨਾ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰ ਲੈਣਾ ਠੀਕ ਹੈ ਸੋ ਮਿਲਦੇ ਹਾਂ ਫਿਰ ਹਰ ਹਾਲ ਜਦ ਤੱਕ ਜੁੜੇ ਰਹੋ PBS ਕਲਾਸਿਸ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।